ਵੈਲਕਮ ਟੂ ਬੈਕ ਅਵਰ ਯੂਟਿਊਬ ਚੈਨਲ। ਅੱਜ ਅਸੀਂ ਆਪਣੀ ਭੂਆ ਜੀ ਦੇ ਮੁੰਡੇ ਦੀ ਮੈਰਿਜ 'ਤੇ ਜਾ ਰਹੇ ਹਾਂ ਰਾਜਸਥਾਨ ਦੇ ਵਿੱਚ। ਰਾਜਸਥਾਨ ਇੱਕੋ ਚੱਕ ਜਾ ਰਹੇ ਹਾਂ ਜੋ ਕਰਨਪੁਰ ਤੋਂ ਅੱਗੇ ਹੈ। ਇੱਥੇ ਮੈਂ, ਮੇਰੇ ਹਸਬੈਂਡ ਐਂਡ ਮੇਰੇ ਵੀਰ ਜੀ ਜਾ ਰਹੇ ਨੇ ਅਤੇ ਮੇਰੇ ਹਸਬੈਂਡ ਵੀਡੀਓ ਬਣਾ ਰਹੇ ਨੇ। ਮੈਂ ਆਪਣਾ ਫੋਨ ਯੂਜ਼ ਕਰ ਰਹੀ ਸੀ, ਮੈਨੂੰ ਐਕਚੁਲੀ ਪਤਾ ਵੀ ਨਹੀਂ ਸੀ ਕਿ ਮੇਰੇ ਹਸਬੈਂਡ ਵੀਡੀਓ ਬਣਾ ਰਹੇ ਨੇ, ਅਤੇ ਮੇਰਾ ਤਾਂ ਐਕਚੁਲੀ ਫੇਸ ਵੀ ਨਹੀਂ ਦਿਖ ਰਿਹਾ। ਐਂਡ ਮੇਰੇ ਵੀਰ ਜੀ ਵੀ ਨਾਲ ਨਾਲ ਸਾਡੇ ਨਾਲ ਗੱਲਾਂ ਵੀ ਕਰ ਰਹੇ ਨੇ, ਐਂਡ ਮੇਰੇ ਹਸਬੈਂਡ ਵੀਡੀਓ ਬਣਾ ਰਹੇ ਨੇ। ਐਂਡ ਉਸ ਤੋਂ ਬਾਅਦ ਮੇਰੇ ਵੀਰ ਜੀ ਨੇ ਫੋਨ ਫੜ ਲਿਆ ਅਤੇ ਉਹ ਵੀਡੀਓ ਬਣਾਉਣ ਲੱਗ ਗਏ, ਅਤੇ ਮੇਰੇ ਹਸਬੈਂਡ ਨੇ ਮੈਨੂੰ ਕਿਹਾ ਕਿ ਗੱਲ ਸੁਣੋ, ਐਂਡ ਵੀਡੀਓ ਬਣ ਰਹੀ ਆ, ਥੋੜ੍ਹਾ ਜਿਹਾ ਸੈੱਟ ਹੋ ਕੇ ਬੈਠ ਜਾਓ। ਅਤੇ ਮੇਰੇ ਹਸਬੈਂਡ ਥੋੜ੍ਹਾ ਜਿਹਾ ਡਰਾਈਵ ਫਾਸਟ ਕਰਦੇ ਨੇ, ਇਸ ਲਈ ਮੈਨੂੰ ਬਹੁਤ ਡਰ ਵੀ ਲੱਗ ਰਿਹਾ ਸੀ। ਅਤੇ ਬਾਕੀ ਦੀ ਵੀਡੀਓ ਤੁਹਾਨੂੰ, ਬਾਕੀ ਦੀ ਵੀਡੀਓਜ਼ ਤੁਹਾਨੂੰ ਅਸੀਂ ਜਾਗੋ 'ਤੇ ਦਿਖਾਵਾਂਗੇ। ਲਓ ਜੀ, ਹੁਣ ਤੁਸੀਂ ਮਿਲੋ ਮੈਨੂੰ ਅਤੇ ਮੇਰੇ ਨਾਲ ਮੇਰੇ ਸਾਲਾ ਜੀ ਬੂਟਾ ਜੀ, ਅਤੇ ਇਹਨਾਂ ਨਾਲ ਬੈਠੇ ਨੇ ਮੇਰੇ ਸਾਧੂ ਸਾਹਿਬ ਰਾਜਵੀਰ ਸਿੰਘ ਕਿੰਗਰਾ, ਅਤੇ ਇੱਧਰ ਮਿਲੋ ਮੇਰੇ ਸਾਲਾ ਸਾਹਿਬ ਸਕਾ ਸਾਲਾ ਲਾਡੀ ਉਰਫ ਫੌਜੀ, ਫੌਜੀ ਕਹਿੰਦੇ ਆ, ਅਤੇ ਬੂਟਾ ਪੂਰਾ, ਅਤੇ ਇੱਧਰੋਂ ਆਪਣੇ ਰਾਜਵੀਰ ਵੀ ਪੂਰਾ ਮੁਸਕਰਾਉਂਦਾ ਹੋਇਆ ਅਤੇ ਫੁੱਲ ਇੰਜੋਏ ਕਰਦੇ ਹੋਏ। ਅਤੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਜਾਗੋ ਦੀ ਤਰਫ, ਕੁਝ ਝਲਕੀਆਂ ਦਿਖਾਉਂਦੇ ਹਾਂ। ਨੀ ਮੁੰਡੀਰ ਧਰੇ ਨੇ ਮੁੰਡਾ ਵਿਆਹਿਆ, ਵੀਰ ਧਰੇ ਨੇ ਮੁੰਡਾ ਵਿਆਹਿਆ, ਬੜੀ ਬਹੁਤੀ ਸੋਹਣੀ ਬਹੁਤੀ ਲਿਆਂਦੀ, ਸਭ ਨੇ ਦਿੱਤੀ ਵਧਾਈ, ਨੀ ਤੂੰ ਕਾ ਤੋਂ ਮੂੰਹ ਲਟਕਾਇਆ, ਭੂਆ ਰਸੀ ਤੇਰੇ ਸੂਟ ਸੋਹਣਾ ਨੀ ਆਇਆ, ਭੂਆ ਰਸੀ ਤੇਰੇ ਸੂਟ ਸੋਹਣਾ ਨੀ ਆਇਆ, ਭੂਆ ਰਸੀ ਤੇਰੇ ਸੂਟ ਸੋਹਣਾ ਨੀ ਆਇਆ, ਭੂਆ ਰਸੀ ਤੇਰੇ ਸੂਟ ਸੋਹਣਾ ਨੀ ਆਇਆ। ਮਾਮੀ ਸਾਡੀ ਖੰਡ ਦੀ ਪੂੜੀ, ਮਾਮਾ ਪੀ ਗਿਆ ਸਕੰਜ ਵੀ ਬਣਾ ਕੇ, ਮਾਮੀ ਸਾਡੀ ਖੰਡ ਦੀ ਪੂੜੀ, ਮਾਮਾ ਪੀ ਗਿਆ ਸਕੰਜ ਵੀ ਬਣਾ ਕੇ, ਮਾਮੀ ਭੂਆ ਆਈਆਂ ਬਾਂਠਣ ਕੇ, ਫੁੱਫੜ ਲਿਆਈਆਂ ਮੰਗ ਤੰਗ ਕੇ, ਭੂਆ ਆਈਆਂ ਬਾਂਠਣ ਕੇ, ਫੁੱਫੜ ਲਿਆਈਆਂ ਮੰਗ ਤੰਗ ਕੇ, ਭੂਆ ਆਈਆਂ ਬਾਂਠਣ ਕੇ, ਫੁੱਫੜ ਲਿਆਈਆਂ ਮੰਗ ਤੰਗ ਕੇ। ਨਾਨਕਿਆਂ ਦੇ ਕੰਮ ਕਨਈਏ ਕੰਮ ਤਾਂ ਕਰਦੇ ਪਿੰਡ ਵਿੱਚ ਨੀ, ਬਾਲਟੀਆਂ ਦੇ ਥੱਲੇ ਲਵਾ ਲੋ ਹੋਕਾ ਦਿੰਦੇ ਪਿੰਡ ਵਿੱਚ ਨੀ, ਬਾਲਟੀਆਂ ਦੇ ਥੱਲੇ ਲਵਾ ਲੋ ਹੋਕਾ ਦਿੰਦੇ ਪਿੰਡ ਵਿੱਚ ਨੀ, ਬਾਲਟੀਆਂ ਦੇ ਥੱਲੇ ਲਵਾ ਲੋ ਹੋਕਾ ਦਿੰਦੇ। ਤਿੰਨ ਦਿਨ ਹੋ ਗਏ ਭੂਆਈ ਨੂੰ, ਤਿੰਨ ਦਿਨ ਹੋ ਗਏ ਭੂਆਈ ਨੂੰ, ਕੰਮ ਕੋਈ ਨੀ ਕੀਤਾ, ਨੀ ਸੇਬ ਸੰਤਰੇ ਸਾਰੇ ਖਾ ਗਈ, ਨੀ ਸੇਬ ਸੰਤਰੇ ਸਾਰੇ ਖਾ ਗਈ, ਨਾਲੇ ਖਾ ਗਈ ਪਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ, ਪੀਤਾ ਡੋਂਗਾ ਬੂੰਦੀ ਦਾ, ਅੰਦਰ ਵੜ ਕੇ ਪੀਤਾ ਡੋਂਗਾ ਬੂੰਦੀ ਦਾ। ਬੇਲੀਆਂ ਦੇ ਘਰ ਚੋਰੀ ਹੋ ਗਈ, ਚੋਰੀ ਹੋ ਗਿਆ, ਖੱਦਰ ਵੇਜਾ ਵੱਡੀ ਦਿਓ, ਵਿੱਚੇ ਦਾਦਕਾ ਟੱਬਰ ਵੇਜਾ ਵੱਡੀ ਦਿਓ, ਵਿੱਚੇ ਦਾਦਕਾ ਟੱਬਰ ਵੇਜਾ ਵੱਡੀ ਦਿਓ, ਵਿੱਚੇ ਦਾਦਕਾ ਟੱਬਰ ਵੇਜਾ ਵੱਡੀ ਦਿਓ, ਵਿੱਚੇ ਦਾਦਕਾ ਟੱਬਰ। ਪੈਟਰੋਲ ਪੰਪ ਤੇ ਚੋਰੀ ਹੋ ਗਈ, ਚੋਰੀ ਹੋ ਗਿਆ, ਤੇਲ ਵੇਜਾ ਵੱਡੀ ਦਿਓ, ਵਿੱਚੇ ਨਾਨਕਾ ਮੇਲ ਵੇਜਾ ਵੱਡੀ ਦਿਓ, ਵਿੱਚੇ ਨਾਨਕਾ ਮੇਲ ਵੇਜਾ ਵੱਡੀ ਦਿਓ, ਵਿੱਚੇ ਨਾਨਕਾ ਸੁਣੀ
ਅਸੀਂ ਤੋੜਦੇ ਹਾਂ ਸਾਬਲਾ ਪਾਰੀ ਡਾਣੇ ਤਾਰਾ ਸੋਚ ਕੇ ਕਰੀ ਸਾਡੇ ਮਾਂ ਪਾਰੀ ਡਾਣੇ ਤਾਰਾ ਸੋਚ ਕੇ ਕਰੀ ਸਾਡੇ ਛੱਜ ਦਾ ਮੁਕਾਬਲਾ ਪਾਰੀ ਡਾਣੇ ਤਾਰਾ ਸੋਚ ਕੇ ਕਰੀ ਮਾਮੀ ਕੁੜੀ ਨੇ ਪੰਗ ਦਾ ਪਕੌੜਾ ਕਿੱਥੋਂ ਖਾ ਲਿਆ ਹੋ ਗਈ ਲਾਲਾ ਲਾਲਾ ਹੋ ਗਈ ਲਾਲਾ ਲਾਲਾ ਮਾਮੀ ਨੇ ਛੜੇ ਨੂੰ ਟਾ ਲਿਆ ਹੋ ਗਈ ਲਾਲਾ ਲਾਲਾ ਆਇਆ ਤਾਈ ਨੂੰ ਸਮਝਾਵਾ ਲੱਛਣ ਮਾਰੇ ਕਰਦੀ ਐ ਤਾਇਆ ਤਾਈ ਨੂੰ ਸਮਝਾਵਾ ਲੱਛਣ ਮਾਰੇ ਸਾਡੇ ਸੀਰੀ ਲੱਗਿਆ ਬਈਆ ਉਹ ਬਈਏ ਤੇ ਮਰਦੀ ਐ ਸਾਡੇ ਸੀਰੀ ਲੱਗਿਆ ਬਈਆ ਉਹ ਬਈਏ ਤੇ ਮਰਦੀ ਐ ਸਾਡੇ ਸੀਰੀ ਲੱਗਿਆ ਬਈਆ ਉਹ ਬਈਏ ਤੇ ਮਰਦੀ ਐ ਸੁਨਾ ਲੱਛਣ ਮਾਰੇ ਕਰਦੀਆਂ ਨਾਚਾ ਮਨ ਤੇ ਚੜਦੀਆਂ ਇਸ ਮਾਮੀ ਦੇ ਲੱਛਣ ਮਾਰੇ ਮੈਂ ਤਾਂ ਰਾਖੀ ਕਰਦੀਆਂ ਲੱਛਣ ਮਾਮੀ ਦੇ ਫੁੱਫੜਾ ਬੂਆ ਨੂੰ ਸਮਝਾਣਾ ਲੱਛਣ ਮਾੜੇ ਕਰਦੀ ਐ ਸਾਡੇ ਬੂਹੇ ਅੱਗੇ ਟਾਵਰ ਵੇ ਉਹ ਟਾਵਰ ਤੇ ਚੜਦੀ ਐ ਸਾਡੇ ਬੂਹੇ ਅੱਗੇ ਟਾਵਰ ਵੇ ਉਹ ਟਾਵਰ ਤੇ ਚੜਦੀ ਐ ਸੋਚ ਲਿਓ ਪਹਿਲਾਂ ਸੋਚ ਲਿਓ ਬਸ ਨਾ ਹੁਣ ਨਾ ਹੋਈ ਤੇ ਆ ਸੋਚ ਕੇ ਵੇਰੀ ਅੱਛੀ ਕੁੜੀ ਨੂੰ
ਲਓ ਜੀ, ਇਹ ਸਨ ਕੁਝ ਜਾਗੋ ਦੀਆਂ ਝਲਕੀਆਂ ਜਿਹਦੇ ਵਿੱਚ ਤੁਸੀਂ ਬੋਲੀਆਂ ਸੁਣੀਆਂ ਅਤੇ ਬਹੁਤ ਸਾਰਾ ਇੰਜੋਏ ਕੀਤਾ, ਅਤੇ ਬੁੜੀਆਂ ਨੇ ਵੀ ਹੱਦੋਂ ਪਾਰ ਵੱਧ ਕੇ ਬਹੁਤ ਸੋਹਣੀਆਂ ਸੋਹਣੀਆਂ ਬੋਲੀਆਂ ਪਾਈਆਂ ਅਤੇ ਬਹੁਤ ਇੰਜੋਏ ਕੀਤਾ। ਅਤੇ ਹੁਣ ਅਸੀਂ ਕੁਝ ਝਲਕੀਆਂ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਅਸੀਂ ਡੀਜਿਆਂ ਦੇ ਉੱਤੇ ਨੱਚੇ, ਬਟ ਸੋਰੀ, ਉੱਥੇ ਅਸੀਂ ਡੀਜੇ ਵਾਲਾ ਮਿਊਜ਼ਿਕ ਨਹੀਂ ਸੁਣਾ ਸਕਦੇ, ਕਿਉਂਕਿ ਇਸ ਨਾਲ ਕੀ ਹੁੰਦਾ ਕਿ ਆਪਣੇ ਯੂਟਿਊਬ ਚੈਨਲ 'ਤੇ ਜੋ ਵੀ ਆਪਾਂ ਵੀਡੀਓ ਪਾਉਂਦੇ ਹਾਂ, ਆਪਣਾ ਬਲੌਗ ਪਾਉਂਦੇ ਹਾਂ, ਉੱਥੇ ਕਾਪੀਰਾਈਟ ਆ ਜਾਂਦਾ। ਦੈਟਸ ਵਾਈ ਆਪਾਂ ਆਡੀਓ ਲਗਾ ਕੇ ਤੁਹਾਨੂੰ ਕੁਝ ਝਲਕੀਆਂ ਬਸ ਦਿਖਾਉਂਦੇ ਹਾਂ ਅਤੇ ਕਰਦੇ ਹਾਂ ਇੰਜੋਏ। ਦੇਖੋ ਤੁਸੀਂ ਮੁੰਡਿਆਂ ਖੁੰਡਿਆਂ ਨੇ ਇਕੱਲਿਆਂ ਨੇ ਬਹੁਤ ਭੜਤੂ ਪਾਲਿਆ, ਬਹੁਤ ਨੱਚ ਲਏ, ਹੁਣ ਕਿਉਂ ਨਾ ਕੁਛ ਟਾਈਮ ਆਪਣੀ ਫੈਮਿਲੀ ਨਾਲ ਵੀ ਨੱਚਿਆ ਜਾਵੇ, ਇੰਜੋਏ ਕੀਤਾ ਜਾਵੇ। ਤਾਂ ਲਓ, ਆਪਣੀ ਫੈਮਿਲੀ ਆ ਚੁੱਕੀ ਹੈ, ਇਹ ਮੇਰੇ ਸਾਲਾ ਸਾਹਿਬ ਅਤੇ ਨਾਲ ਬੰਤੋ ਰਾਣੀ ਆਪਣੀ, ਅਤੇ ਨਾਲ ਮੇਰੀ ਸਾਲੀ ਸਾਹਿਬਾ ਸਰਬਜੀਤ ਕੌਰ, ਅਤੇ ਉਹਨਾਂ ਦੇ ਨਾਲ ਉਹਨਾਂ ਦੇ ਹਸਬੈਂਡ ਮੇਰਾ ਸਾਡੂ ਰਾਜਵੀਰ ਸਿੰਘ ਕਿੰਗਰਾ, ਅਤੇ ਉਸਲੀ ਸਾਈਡ ਮੇਰੀ ਸਾਸੂ ਮਾਂ ਮੰਮੀ ਜੀ ਨੱਚ ਰਹੇ ਨੇ ਅਤੇ ਪਲੱਸ ਖੜ੍ਹੇ ਨੇ, ਅਤੇ ਰਾਜਵੀਰ ਸਿੰਘ ਕਹਿ ਰਿਹਾ ਕਿ ਉਹਨਾਂ ਨੂੰ ਵੀ ਵਿੱਚ ਲੈ ਲਾ, ਉਹ ਵਿਚਾਰੇ ਸਾਈਡ 'ਤੇ ਖੜ੍ਹੇ ਨੇ ਅਤੇ ਹੁਣ ਅੱਗੇ ਇਸ਼ਾਰਾ ਕਰਨਗੇ, ਉਹ ਕੀਤਾ ਅਤੇ ਬਹੁਤ ਸਾਰਾ ਇੰਜੋਏ ਕੀਤਾ। ਅਤੇ ਦੇਖੋ ਕਰੋ ਇੰਜੋਏ। ਪਿੱਛੇ ਬੂਟਾ ਉਡਾਉਣ ਵੀ ਆ ਚੁੱਕਿਆ ਅਤੇ ਨਾਲ ਉਹਨਾਂ ਦੇ ਫਾਦਰ ਸਾਹਿਬ, ਅਤੇ ਬੂਟਿਆਂ ਨੇ ਪਤਾ ਨਹੀਂ ਕਿਸ ਦਾ ਜਵਾਕ ਗੋਦੀ ਚੱਕ ਰਿਹਾ, ਕਿ ਮੇ ਵੀ ਰੋਮੀ ਭੈਣ ਹੋਰਾਂ ਦਾ, ਅਤੇ ਬਹੁਤ ਸਾਰਾ ਇੰਜੋਏ ਕਰਦੇ ਹੋਏ ਇੱਧਰ ਆਪਣੇ ਫੌਜੀ ਲਾਡੀ ਫੌਜੀ ਹੈ, ਅਤੇ ਆਪਣੇ ਹੁਣ ਕਿਸੇ ਹੋਰ ਕੈਮਰਾਮੈਨ ਬਣ ਚੁੱਕਿਆ, ਕੋਈ ਹੋਰ ਅਨਦਰ ਵਨ ਪਰਸਨ, ਅਤੇ ਬਹੁਤ ਸਾਰਾ ਇੰਜੋਏ ਕਰਦੇ ਹੋਏ ਅਤੇ ਖੂਬ ਮਸਤੀ ਕੀਤੀ। ਹੁਣ ਮੇਰੇ ਯਾਦ ਆਇਆ ਕਿ ਬੂਟਾ ਡਾਉਣ ਨੂੰ ਆਪਾਂ ਕੈਮਰਾਮੈਨ ਬਣਾਇਆ ਸੀਗਾ ਅਤੇ ਉਹਨੂੰ ਕੀਤਾ ਇਸ਼ਾਰਾ ਕਿ ਬਾਈ ਤੂੰ ਇੱਧਰਲੇ ਪਾਸੇ ਆ ਕੇ ਡੀਜਿਆਂ ਦੇ ਉੱਤੇ ਖੜ ਕੇ ਸਾਡੀ ਵੀਡੀਓ ਬਣਾ, ਅਤੇ ਉਹ ਡੀਜਿਆਂ ਦੇ ਉੱਤੇ ਨਹੀਂ ਥੱਲੇ ਹੀ ਖੜ ਕੇ ਸਾਡੀ ਵੀਡੀਓ ਬਣਾ ਰਿਹਾ ਹੈ। ਸਟੇਜ ਪੂਰਾ ਖੱਚੋ ਖੱਚ ਭਰਿਆ ਹੋਇਆ ਹੈ ਅਤੇ ਸਾਰੇ ਫੁੱਲ ਇੰਜੋਏ ਕਰ ਰਹੇ ਨੇ। ਇੱਥੇ ਰੱਖ, ਇੱਥੇ ਰੱਖ, ਆਪਣੀਆਂ ਵੀ ਨਹੀਂ ਰੀਸਾਂ, ਆ ਚੱਕ ਬੂਟੇ ਦੇ ਪਿਓ ਨੂੰ ਫੜ ਲਿਆ ਅਤੇ ਫੁੱਲ ਇੰਜੋਏ ਕੀਤਾ। ਇੱਕ ਲੱਤ 'ਤੇ ਮੈਂ ਕਿਹਾ ਭੰਗੜਾ ਪਾਉਣਾ, ਦੇਖਦੇ ਹਾਂ ਪਹਿਲਾਂ ਕਿਹੜਾ ਦੂਜੀ ਲੱਤ ਥੱਲੇ ਲਾਉਂਦਾ। ਇੱਕ ਲੱਤ 'ਤੇ ਪਾਉਣਾ ਸ਼ੇਰਾ, ਅੱਜ ਤਾਂ ਲੱਗ ਜੂ ਪਤਾ। ਉਹ ਚੱਕ ਬੂਟੇ ਦੇ ਪਿਓ ਨੇ, ਮਾਸੜ ਨੇ ਪਹਿਲਾਂ ਦੂਜੀ ਲੱਤ ਲਾ ਲਈ, ਥੱਕ ਗਿਆ, ਕਹਿੰਦਾ ਨਹੀਂ ਸ਼ੇਰਾ ਨਹੀਂ, ਤੇਰੇ 'ਤੇ ਜਵਾਨੀ ਆ, ਤੇਰੀ ਰੀਸ ਅਸੀਂ ਨਹੀਂ ਕਰ ਸਕਦੇ। ਅਤੇ ਆ ਲਾਡੀ ਨੇ ਵਿੱਚ ਫੋਟੋ ਖਿਚਾ ਲਈ ਇੱਕ, ਅਤੇ ਮੁੜ ਫਿਰ ਤੋਂ ਨੱਚਦੇ ਹੋਏ ਇੰਜੋਏ ਕਰਦੇ ਹੋਏ, ਗਿੱਧੇ 'ਤੇ ਗਿੱਧਾ ਪੈਂਦਾ, ਭੰਗੜੇ 'ਤੇ ਭੰਗੜਾ ਪੈਂਦਾ, ਅਤੇ ਫੁੱਲ ਇੰਜੋਏ ਕਰਦੇ ਹੋਏ।
ਮਾਸੀ ਮੰਮੀ ਦੀ ਵੀ ਫੁੱਲ ਚੜ੍ਹਾਈ ਆ, ਫੁੱਲ ਟੌਰ ਹੈ, ਅਤੇ ਆਪਾਂ ਮਾਸੀ ਨਾਲ ਵੀ ਫੁੱਲ ਇੰਜੋਏ ਕੀਤਾ, ਉਹਨਾਂ ਨੂੰ ਵੀ ਨਚਾਇਆ। ਕਿਹੜਾ ਬੰਦਾ ਸੀ ਜਿਹੜਾ ਆਪਾਂ ਬਿਨਾਂ ਨੱਚੇ ਰਹਿਣ ਦਿੱਤਾ, ਅਤੇ ਸਾਰਿਆਂ ਨਾਲ ਖੁੱਲ੍ਹ ਕੇ ਪੂਰਾ ਇੰਜੋਏ ਕੀਤਾ, ਸਭ ਨਾਲ ਨੱਚੇ ਗਾਏ ਹੱਸੇ ਖੇਡੇ। ਅਤੇ ਆਪਣੇ ਸਹੁਰਾ ਫੈਮਿਲੀ ਦੀ ਫੁੱਲ ਫੈਮਿਲੀ ਆ, ਅਤੇ ਸਾਰਿਆਂ ਨਾਲ ਹੀ ਬਹੁਤ ਇੰਜੋਏ ਕੀਤਾ। ਇੱਥੇ ਮੇਰਾ ਆਪਣੇ ਵਾਲਾ ਸਾਟੂ ਹੈ ਨਹੀਂ ਗਾ, ਰਾਜਵੀਰ ਸਿੰਘ ਕਿੰਗਰਾ, ਅਤੇ ਮੇ ਬੀ ਉਹ ਕੋਈ ਸੌਂਗ ਲਵਾਉਣ ਗਿਆ ਹੋਇਆ ਸੀ ਡੀ ਜੇ ਵਾਲਿਆਂ ਕੋਲ, ਅਤੇ ਬਾਕੀ ਸਾਰੀ ਫੈਮਿਲੀ ਤੁਸੀਂ ਦੇਖ ਸਕਦੇ ਹੋ ਫੁੱਲ ਖੁੱਲ੍ਹ ਕੇ ਇੰਜੋਏ ਕਰ ਰਹੀ ਹੈ। ਹੁਣ ਤੁਹਾਨੂੰ ਬੂਟਾ ਐਕਸ਼ਨ ਮਾਰ ਕੇ ਦਿਖਾਊਗਾ, ਪੂਰਾ ਮੂਡ 'ਚ ਹੈ ਚੰਦਰਾ, ਪੂਰਾ ਇੱਥੇ ਰੱਖ, ਪੂਰਾ ਮੂਡ 'ਚ ਪੂਰਾ ਸਰੂਰ ਬੰਨੇ ਹੋਏ ਹੈਗੇ, ਕੁਝ ਨਹੀਂ ਪਤਾ ਲੱਗਦਾ। ਇੱਕ ਲੱਤ 'ਤੇ ਦੇਖ, ਇੱਥੇ ਰੱਖ, ਇਹ ਪੂਰੇ ਟਸ਼ਨੇ ਬਸ਼ਨੇ ਪੂਰੇ ਕਰਨੇ ਆ, ਹਜੇ ਤੈਨੇ ਦੇਂਦੇ ਜਾਓ ਤੁਸੀਂ ਅੱਗੇ ਅੱਗੇ, ਕੀ ਧਮਾਲਾ ਪਾਉਂਦਾ, ਕੀ ਕਰਦਾ ਇਹ। ਚੋਰੀ ਚੁੱਪਕੇ ਚੁੱਪਕੇ ਬੋਝ ਕੇ ਦੇਣੇ ਪੋਲੇ ਪੈਰੀ ਕਿੱਧਰ ਲੰਘ ਚੱਲੇ ਸੀ, ਬਟ ਆਪਾਂ ਨਹੀਂ ਜਾਣਦੇ ਅਤੇ ਆਪਾਂ ਖਿੱਚ ਲਿਆ ਅਤੇ ਆਪਾਂ ਆਪਣੇ ਨਾਲ ਇਹਨੂੰ ਵੀ ਨਚਾਇਆ। ਐਡਵੋਕੇਟ ਲੱਖਾ ਇੱਧਰੋਂ ਕੌਣ ਹੁਣ ਨਿਕਲ ਕੇ ਆਊਗਾ ਦੇਖਦੇ ਹਾਂ। ਇਹ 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 ਉਹ ਤੇਰੀ, ਇਹ ਤਾਂ ਮੇਰਾ ਵਿਚੋਲਾ ਨਿਕਲਿਆ ਓਏ। ਮੈਨੂੰ ਪਤਾ ਨਹੀਂ ਦਿਖੇ ਜਾਂ ਨਾ ਦਿਖੇ, ਪਰ ਗੁਰਜੀਤ ਦਾ ਢਿੱਡ ਇਹ ਲੁਕਾਇਆ ਨਹੀਂ ਲੁਕਦਾ, ਦੇਖੋ। ਯਾਰ
ਸਤਿਕਾਰਯੋਗ ਫੁੱਫੜ ਜੀ ਆ ਚੁੱਕੇ ਨੇ, ਜਿਨ੍ਹਾਂ ਦੇ ਮੁੰਡੇ ਦੀ ਮੈਰਿਜ ਸੀ, ਇਹਨਾਂ ਦੇ ਮੁੰਡੇ ਦੀ ਮੈਰਿਜ 'ਤੇ ਅਸੀਂ ਗਏ ਹੋਏ ਸੀ। ਇਹਨਾਂ ਦਾ ਐਕਚੁਲੀ ਘਰ ਹੈ, ਇਹਨਾਂ ਦਾ ਫੰਕਸ਼ਨ ਹੈ, ਇਹ ਬੇਅੰਤ ਦੇ ਫੁੱਫੜ ਜੀ ਨੇ। ਫੁੱਫੜ ਜੀ ਹੋਰਾਂ ਨੇ ਵੀ ਸਾਡੇ ਨਾਲ ਬਹੁਤ ਸਾਰਾ ਇੰਜੋਏ ਕੀਤਾ, ਫੁੱਲ ਸਰੀਰ ਬਣਿਆ ਸੀ, ਫੁੱਫੜ ਦਾ ਵੀ ਪੈਗ ਸ਼ੈਗ ਲੱਗੇ ਸੀਗੇ, ਅਤੇ ਮੁੰਡੇ ਦੇ ਵਿਆਹ ਦੀ ਬਾਕੀ ਖੁਸ਼ੀ ਇੰਨੀ ਹੁੰਦੀ ਹੈ। ਅਤੇ ਅਸੀਂ ਵੀ ਬਹੁਤ ਸਾਰਾ ਇੰਜੋਏ ਕੀਤਾ ਅਤੇ ਬਹੁਤ ਸਾਰੀ ਸੇਵਾ ਕੀਤੀ ਗਈ ਇਹਨਾਂ ਵੱਲੋਂ ਵੀ। ਅਤੇ ਬਾਕੀ ਇਹ ਸੀ ਸਾਡਾ ਅੱਜ ਦਾ ਬਲੌਗ, ਅਤੇ ਆਪਣੇ ਯੂਟਿਊਬ ਚੈਨਲ ਰਾਜ ਫੈਮਿਲੀ ਬਲੌਗ ਨਾਲ ਬਣੇ ਰਹੋ, ਅਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਲੈ ਕੇ ਚੱਲਦੇ ਹਾਂ ਮੋਰਨਿੰਗ ਤੁਹਾਨੂੰ ਬਰਾਤ।